ਨਵੇਂ ਮਕੈਨਿਕ ਨਵੀਆਂ ਚੀਜ਼ਾਂ ਤੋਂ ਬਹੁਤ ਡਰਦੇ ਨੇ, ਜਿਵੇਂ ਕਿ ਪਹਿਲਾਂ ਅਸੀਂ ਡਰਦੇ ਸੀਗੇ। ਤਾਂ ਅੱਜ ਅਸੀਂ ਆਏ ਹਾਂ ਜੀ ਡਬਲ ਡੋਰ ਫਰਿੱਜ ਕਰਨ BPL ਕੰਪਨੀ ਦੀ। ਤਾਂ ਬਾਈ ਉਹਨਾਂ ਦੀ ਕੰਪਲੇਂਟ ਸੀਗੀ ਉੱਪਰ ਕੂਲਿੰਗ ਕਰਦੀ ਆ, ਥੱਲੇ ਕੂਲਿੰਗ ਨਹੀਂ ਕਰਦੀ ਗੀ। ਜਿਹਦਾ ਮਤਲਬ ਇੱਕ ਹੀ ਹੈ, ਜਾਂ ਤਾਂ ਇਹਦਾ ਪੱਖਾ ਖ਼ਰਾਬ ਹੋਊਗਾ ਅਤੇ ਜਾਂ ਇਹਦਾ ਹੀਟਰ। ਚੈੱਕ ਕਰਨ 'ਤੇ ਸਾਨੂੰ ਪਤਾ ਲੱਗਿਆ ਕਿ ਇਹਦੇ ਪੱਖਾ ਖ਼ਰਾਬ ਆ। ਪੱਖਾ ਫਿਰ ਅਸੀਂ ਨਵਾਂ ਲੈ ਕੇ ਆਏ ਹਾਂ ਜਾ ਕੇ, ਅਤੇ ਲਿਆ ਕੇ ਡਾਇਰੈਕਟ ਚੈੱਕ ਕਰ ਲਿਆ ਤਾਂ ਓਕੇ ਹੋ ਗਿਆ ਸੀਗਾ। ਫਿਰ ਇਹਨੂੰ ਚੰਗੀ ਤਰ੍ਹਾਂ ਆਪਾਂ ਤਾਰਾਂ ਵਗੈਰਾ ਜੋੜਤੀਆਂ ਸੀ ਨਾਲ, ਕਿਉਂਕਿ ਇਹਦਾ ਆਪਣਾ ਜੈਕ ਨਹੀਂ ਲੱਗਿਆ। ਜਿਹੜਾ ਓਰੀਜਨਲ ਜੈਕ ਨਾਲ ਦਾ ਸੀਗਾ ਪਹਿਲਾਂ ਵਾਲਾ, ਉਹੀ ਕੱਟ ਕੇ ਅਸੀਂ ਲਾਇਆ ਨਾਲ। ਉਸ ਤੋਂ ਬਾਅਦ ਇਹਨੂੰ ਫਿੱਟ ਵਗੈਰਾ ਕਰਕੇ ਅਤੇ ਚੰਗੀ ਤਰ੍ਹਾਂ ਇਹਨੂੰ ਚੈੱਕ ਕੀਤਾ, 5 ਮਿੰਟ ਚਲਾ ਕੇ ਰੱਖਿਆ ਤਾਂ ਪਤਾ ਲੱਗਿਆ ਕਿ ਹਾਂਜੀ ਹੁਣ ਓਕੇ ਆ। ਉੱਪਰ ਵੀ ਕੂਲਿੰਗ ਆ ਰਹੀ ਹੈ, ਥੱਲੇ ਵੀ ਕੂਲਿੰਗ ਆ ਰਹੀ ਹੈ। ਧੰਨਵਾਦ।